ਸਤਿ ਸ਼੍ਰੀ ਅਕਾਲ ਜੀ, ਸਕਾਈ ਨਿਊਜ਼ ਪੰਜਾਬ ਦੇਖ ਰਹੇ ਹੋ ਤੇ ਮੈਂ ਹਾਂ ਰਾਜੇਸ਼ ਅਲੂਣਾ। 2022 ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਰਗਮੀਆਂ ਪੂਰੀ ਤਰ੍ਹਾਂ ਭਗਤੀਆਂ ਨਜ਼ਰ ਆ ਰਹੀਆਂ ਨੇ। ਔਰ ਦੱਸ ਦਈਏ ਕਿ ਜਿੱਦਾਂ ਜਿੱਦਾਂ 2022 ਵਿਧਾਨ ਸਭਾ ਚੋਣਾਂ ਨਜ਼ਦੀਕ ਆਉਂਦੀਆਂ ਪਈਆਂ ਨੇ, ਉਦਾਂ ਉਦਾਂ ਜੋ ਚੋਣ ਦਾ ਅਖਾੜਾ ਹੈ ਉਹ ਵੀ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਗੱਲ ਹਲਕਾ ਦੀਨਾਨਗਰ ਦੀ ਕਰਦੇ ਹਾਂ। ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਵੱਲੋਂ ਜਿਹੜੇ ਨੇ ਉਹ ਵੱਡੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਨੇ ਹੈ ਕਿ ਜਿਹੜੀ डिस्पले वैन है जिदे विच कीते हुए काम जिहड़े ने अरुणा चौधरी दे उह दिखाए जांदे सी, जो पिंडा पिंडा दे विच वैन जांदी सी, तां उस वैन दे उत्ते जिहड़ा है उह आम आदमी पार्टी दे कुछ वलंटियरां वल्लों जिहड़ा है उह उहदा उहनूं तोड़िया जांदा है, उहदे उत्ते पथराव कीता जांदा रहा ते आम आदमी पार्टी जिंदाबाद दे नारे लगाए जांदे ने। इस संबंध दे विच सुणदे हां कि अशोक चौधरी ने की कहा अते उसदा स्पष्टीकरण दिंदे हुए हलका दीनानगर दे जो आम आदमी पार्टी के उम्मीदवार ने शमशेर सिंह जी उन्होंने वालों की कह गया और पुलिस वालों जी कार्रवाई की गई है, FIR दर्ज हुई है बैरामपुर थाने दे विच और DSP साहब ने की कहा। मैं तुहानू ताजी घटना दसदा जिस करके मैनू अज तुहानू कहना पिया तुहाडे माध्यम राही पबलिक नू और अपने विरोधी नू मैं सलाह देना चाहना कि 5 तरीक नू साडी वैन वो LED वैन साडियां चलदियां पईआं दो जिदे च जो जो असी काम किए न जो जो उपलब्धियां कीतियां ने जो डिवेलपमेंट कराई है जो विकास कराया जो प्रोजेक्ट्स ने उन्हां दियां LED बनाई दी है और वैन जांदी है और LED दे उत्ते डिस्प्ले करदी है पब्लिक च जाके। इन्हां कोलों बर्दाश्त इन्हां कीता ते कुछ नहीं अज तक नवें न ये की लोगों नूं दसणगे भी असी की कीता, असी 420 कीती लोगों के पैसे मारे गलत रजिस्ट्रियां करके दित्तियां गलत पैसे ले पैसे वापस नहीं किए की दसन उपलब्धि तो है नहीं साढ़े वो जो किए हुए काम ने जिसलिए डिस्प्ले होंगे ने लोग देखते हैं इन्होंने को बर्दाश्त नहीं होंगे। बहरामपुर गई साड़ी LED गड्डी गई शाम की गल उ डिस्प्ले कर रही सी इन्हों का कोई पंकज ना का पिंकी है बंदा जो मैनू दसया गया उन्हें किसी बंदे नूं शराब शुरू पिया के ते उत्थे भेज दिता उन्हें पहला तो आम पार्टी के नारे लाए दो ते फिर उन्हें इट चक के एक मारी फिर एक इट होर मारी और LED वाली LED जिहड़ी सी मतलब बंद हो गई टुट गई ते वह बेचारा गड्डी वाला ड्राइवर जिहड़ा सी वह गड्डी भजा के ते दीनानगर साढ़े वापस आ गया जान बचा के और उन्हें आके ये गल कही है कि असी इहो जे हालात दे विच इत्थे काम नहीं कर सकते। मतलब कहण दा इह है कि इह हुण बुखलाहट की निशानी है भई जे तुहाडे कोल बर्दाश्त नहीं हुंदा ते पब्लिक ने फतवा देना इस तरह जे सोचण कि असी इन्हां नूं इट्टां मार के भजा देंगे जां दूसरा तीसरा जे देखो वह मुंडा भज आया उत्थों जे साडे वोटरां सपोर्टरां नूं पता लगता वह भी अगों करदे ते फिर इहदे नाल मतलब वाधा हो सकता सी ते साडे एरिए दे विच अशांति हो सकती सी। मैं कहना थैंक गाड कि ऐसी कोई गल नहीं हुई पर असी जी रिपोर्ट है वो दी है FIR दर्ज हुई है 9 नंबर FIR 6 तरीक की अथे बहरामपुर थाने दर्ज हुई है। सो साडे नाल मौजूद भी ने हलका दीनानगर के उम्मीदवार शमशेर सिंह जी, गलबात कर लैने सर स्वागत करते चैनल दे। सर अशोक चौधरी वालों जो सीनियर कांग्रेसी आगू ने वे आरोप लगते हैं पार्टी के उत्ते लगते हैं कि वलंटियर्स वालों बहरामपुर के डिस्प्ले वैन की LED तोड़ी गई है कितना देखते हैं। साडा कोई वलंटियर नहीं है वो आम पब्लिक होगी ना मेरे ध्यान है कि किसने तोड़िया साडे वलंटियर बहुत सिंसियर ने और कोई भी इदा की नीच हरकत जी है वह नहीं कर सकता। ਉਹਨਾਂ ਵੱਲੋਂ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਪਹਿਲੇ ਨਾਰੇ ਲਗਾਏ ਜਾਂਦੇ ਨੇ ਉੱਥੇ ਉਸ ਵਿਅਕਤੀ ਵੱਲੋਂ ਜਿਹਨੇ ਉਹ ਵੈਨ ਜਿਹੜੀ ਹੈ LED ਜਿਹੜੀ ਤੋੜੀ ਹੈ ਔਰ ਪੱਥਰ ਚੁੱਕ ਕੇ ਡਿਸਪਲੇ ਦੇ ਉੱਤੇ ਮਾਰਿਆ ਜਾਂਦਾ ਹੈ ਔਰ ਡਰਾਈਵਰ ਜਿਹੜਾ ਸੀ ਉਹ ਜਾਨ ਬਚਾ ਕੇ ਦੌੜਿਆ ਉਤੋਂ ਉਹਨੇ ਵੀ ਆ ਕੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਨਾਰੇ ਲੱਗਦੇ ਉੱਥੇ। ਸਾਡੇ ਸਾਰੇ ਲੋਕ ਸਪੋਰਟ ਕਰ ਰਹੇ ਨੇ ਨੋ ਡਾਊਟ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਨੇ ਪਰ ਵਲੰਟੀਅਰ ਸਾਡਾ ਕੋਈ ਨਹੀਂ ਉਹਨਾਂ 'ਚ ਵਲੰਟੀਅਰ ਕੋਈ ਨਹੀਂ ਆਮ ਜਨਤਾ ਹੋਏਗੀ ਮੇਰੇ ਧਿਆਨ ਵਿੱਚ ਬਿਲਕੁਲ ਨਹੀਂ ਆ ਲੇਕਿਨ ਸਾਡਾ ਵਲੰਟੀਅਰ ਕੋਈ ਨਹੀਂ ਆ ਸਾਡਾ ਵਲੰਟੀਅਰ ਕੋਈ ਹੋਵੇਗੇ ਉੱਥੇ ਵੀਡੀਓ ਬਣੀਆਂ ਹੋਣਗੀਆਂ ਸਭ ਕੁਝ ਬਣਿਆ ਹੋਏਗਾ ਜੇ ਸਾਡਾ ਵਲੰਟੀਅਰ ਬਣਿਆ ਹੋਏਗਾ ਤਾਂ ਮੈਨੂੰ ਦੱਸੋ ਸਾਡਾ ਵਲੰਟੀਅਰ ਉੱਥੇ ਕੋਈ ਨਹੀਂ ਹੋ ਸਕਦਾ ਕੋਈ ਇਦਾਂ ਨੀਚੇ ਹਰਕਤ ਕਰ ਹੀ ਨਹੀਂ ਸਕਦਾ। FIR ਤੱਕ ਦਰਜ ਹੋਈ ਹੈ ਬਹਿਰਾਮਪੁਰ ਥਾਣੇ ਦੇ।
देखो जे कोई होगी तो उन्होंने पता है मेरे ध्यान नहीं आए कि भी उत्थे इदा की हरकत हुई है साढ़े वलंटियर का किसी का विच कोई रोल नहीं है जां कोई रोल है तो मैंने दस तुम प्रेस वाले हो तुम मैं दस दौ कि किसी का साढ़े वलंटियर का नाम लिया अपनी हार लभन दी है बखला गया उन्होंने शरेआम उन्होंने कल गुंडिया ने मगराले चौंक आटो तोड़िया सिस्टम तोड़िया जिसकी दरखास्त जी कल दी है इतने एस एच ओ दीना नगर न सो ये उल्टा साडे वर्करां नूं धमका रहे ने साडे वलंटियर नूं इन्हां कल थ्रैट भी कीता सो ये अपनी हार तो देखदे आया ये खुद ही ये इदां दे प्रोपेगेंडे करा रहे ने साडा कोई वलंटियर इदां दी हरकत नहीं कर सकदा। हाँ जी सर ब्रह्मपुर दे विच इक वाकिया घटदा है जिदे विच पर्चा दर्ज किया जाता है ब्रह्मपुर वालों कंपेनिंग दे विच कोई रुकावट आई है कोई जिहड़ी कह लईए कि एडवरटाइजमेंट वैनस दी उहदी स्क्रीन तोड़ी जांदी है एलईडी दी की मामला सी और ਕਿਦੇ ਖਿਲਾਫ ਜਿਹੜਾ ਮੁਕਦਮਾ ਦਰਜ ਕੀਤਾ ਗਿਆ। ਹਾਂ ਇਹਦੇ ਸੰਬੰਧ ਦੇ ਵਿੱਚ ਜਿਹੜੀ ਆ ਸਾਡੇ ਕੋਲ ਇਤਲਾਹ ਆਈ ਸੀ ਵੀ ਕਸਬਾ ਭਰਾਮਪੁਰ ਦੇ ਵਿੱਚ ਜਿਹੜਾ ਵਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਵਾ ਬਿਲਕੁਲ ਸ਼ਾਂਤੀਪੂਰਵਕ ਕਾਇਦੇ ਅਨੁਸਾਰ ਜਿਹੜਾ ਮਾਡਰ ਕੋਡ ਕੰਟੈਂਪਟ ਦੇ ਜਿਹੜੇ ਆ ਉਹਦੇ ਦਾਇਰੇ ਦੇ ਅੰਦਰ ਰਹਿ ਕੇ ਜਿਹੜੀ ਆ ਆਪਣੀ ਇੱਕ ਵੈਨ ਦੇ ਵਿੱਚ ਜਿਹੜਾ ਵਾ ਉਹ ਐਲ ਈ ਡੀ ਲਾ ਕੇ ਜਿਹੜੀ ਆ ਆਪਣੀ ਜਿਹੜੀ ਆ ਕੰਪੇਨ ਚਲਾਈ ਜਾ ਰਹੀ ਸੀ ਬਿਲਕੁਲ ਸ਼ਾਂਤੀਪੂਰਵਕ ਅਤੇ ਉੱਥੇ ਜਿਹੜਾ ਇੱਕ ਸ਼ਰਾਬੀ ਸ਼ਰਾਰਤੀ ਤੰਤਰ ਸੀਗਾ ਉਹਨੇ ਜਿਹੜਾ ਵਾ ਇਹਨਾਂ ਦੇ ਜਿਹੜਾ ਸ਼ਾਂਤੀਪੂਰਵਕ ਕਰ ਰਹੇ ਜਿਹੜਾ ਆਪਣੇ ਪ੍ਰਚਾਰ ਦੇ ਉੱਤੇ ਜਿਹੜਾ ਵਾ ਇਹ ਆਪਣੇ ਇੱਟ ਦੇ ਨਾਲ ਹਮਲਾ ਕਰ ਦਿੱਤਾ ਜਿਹਦੇ ਕਾਰਨ ਜਿਹੜੀ ਇਹਨਾਂ ਦੀ ਐੱਲ ਸੀ ਡੀ ਜਿਹੜੀ ਆ ਟੁੱਟ ਗਈ ਆ ਜਿਹਦੇ ਸੰਬੰਧ ਦੇ ਵਿੱਚ ਸਾਨੂੰ ਜਿਹੜੀ ਆ ਲਿਖਤੀ ਕੰਪਲੇਂਟ ਜਿਹੜੀ ਸੀਗੀ ਆਈ ਸੀਗੀ ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ ਕਾਂਗਰਸ ਪਾਰਟੀ ਨੇ ਜਿਹੜੀ ਕੰਪਲੇਂਟ ਦਿੱਤੀ ਸੀ ਵੀ ਸਾਡੇ ਨਾਲ ਇਹ ਜਿਹੜੀਆਂ ਦੂਜੀਆਂ ਪਾਰਟੀਆਂ ਵਾ ਧੱਕੇਸ਼ਾਹੀ ਕਰ ਰਹੀਆਂ ਵਾ ਜਿਹਦੇ ਸੰਬੰਧ ਦੇ ਵਿੱਚ ਜਿਹੜੀ ਕੰਪਲੇਂਟ ਸਾਡੇ ਕੋਲ ਆਈ ਆ ਥਾਣਾ ਬਨਾਮਪੁਰ ਵਿਖੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਦੋਸ਼ੀ ਦੇ ਉੱਤੇ ਕਰ ਦਿੱਤੀ ਗਈ ਆ ਦੋਸ਼ੀ ਦਾ ਨਾਂ ਜਿਹੜਾ ਵਾ ਇਹ ਜਿਹੜਾ ਗੁਰਮੀਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਬ੍ਰਹਮਪੁਰ ਜਿਹੜਾ ਵਾ ਉਹ ਐੱਫ ਆਈ ਆਰ ਦੇ ਵਿੱਚ ਆਇਆ ਵਾ ਦੋਸ਼ੀ ਜਿਹੜਾ ਵਾ ਇਹ ਵਾਰਦਾਤ ਕਰਕੇ ਅਜੇ ਫਰਾਰ ਆ ਅਤੇ ਉਹਦੇ ਉੱਤੇ ਰੇਡ ਕੀਤੇ ਜਾ ਰਹੇ ਆ ਸ਼ਾਮ ਤੱਕ ਜਿਹੜਾ ਵਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਅਤੇ ਅਸੀਂ ਸਾਰਿਆਂ ਨੂੰ ਦੁਬਾਰਾ ਇਹ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਕਾਂਗਰਸ ਪਾਰਟੀ ਸ਼ਾਂਤੀਪੂਰਵਕ ਆਪਣੀ ਜਿਹੜਾ ਚੋਣ ਪ੍ਰਚਾਰ ਕਰ ਰਹੀ ਸੀ ਇਸ ਤਰ੍ਹਾਂ ਹੀ ਦੂਜੀਆਂ ਪਾਰਟੀਆਂ ਜਿਹੜੀਆਂ ਵਾ ਸ਼ਾਂਤੀ ਦੇ ਵਿੱਚ ਰਹਿ ਕੇ ਜਿਹੜਾ ਆਪਣਾ ਪ੍ਰਚਾਰ ਕਰਨ ਅਤੇ ਕਿਸੇ ਵੀ ਪਾਰਟੀ ਦੇ ਉੱਤੇ ਹਮਲਾ ਨਾ ਕੀਤਾ ਜਾਵੇ ਅਤੇ ਸਾਰੇ ਜਿਹੜੇ ਆ ਇਹ ਕੰਮ ਨੂੰ ਜਿਹੜਾ ਇਲੈਕਸ਼ਨ ਦੀ ਪ੍ਰਕਿਰਿਆ ਵਾ ਇਹਨੂੰ ਸ਼ਾਂਤੀਪੂਰਵਕ ਸਿਰੇ ਚਾੜਿਆ ਜਾਵੇ। ਸ਼ੁਕਰੀਆ ਗੱਲਬਾਤ ਕਰਨ ਲਈ। ਸੋ ਇਹ ਸਨ ਸਾਡੇ ਨਾਲ DSP ਦੀਨਾਨਗਰ। ਤੁਸੀਂ ਪੂਰੀ ਵਾਕਿਆ ਸੁਣਿਆ ਹੈ ਔਰ ਵੱਡੇ ਇਲਜ਼ਾਮ ਜਿਹੜੇ ਨੇ ਉਹ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਵੱਲੋਂ ਲਗਾਏ ਗਏ ਨੇ ਔਰ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਦੋਂ ਸਕਰੀਨ ਟੁੱਟਦੀ ਹੈ ਤਾਂ ਉੱਥੇ ਜੋ ਵਿਅਕਤੀ ਹੈ ਜਦੋਂ ਉਸ ਸਕਰੀਨ ਨੂੰ ਤੋੜਦਾ ਹੈ ਤਾਂ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਗਾ ਕੇ ਉਹ ਸਕਰੀਨ ਤੋੜੀ ਜਾਂਦੀ ਹੈ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੱਸੋ ਸਾਰਿਆਂ ਦੇ ਅਸੀਂ ਪੱਖ ਜਿਹੜੇ ਹੈ ਤੁਹਾਡੇ ਸਮੁੱਖ ਰੱਖ ਦਿੱਤੇ ਨੇ। ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ ਆਪਣੇ ਸਹਿਯੋਗੀ ਰਾਜਾ ਰੰਧਾਵਾ ਦੇ ਨਾਲ। ਮੈਂ ਰਾਜੇਸ਼ ਅਲੂਣਾ ਸਕਾਈ ਨਿਊਜ਼ ਪੰਜਾਬ ਦੀਨਾਨਗਰ। ਜੇ ਤੁਸੀਂ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂ PNP ਦੇ ਥਰੂ ਜਾਂ LMIA ਦੇ ਥਰੂ ਜਾਂ ਜੋਬ ਆਫਰ ਦੇ ਥਰੂ ਜਾ ਕੇ ਪੱਕੇ ਤੌਰ 'ਤੇ ਸੈਟਲ ਹੋਣਾ ਚਾਹੁੰਦੇ ਹੋ ਜਾਂ ਤੁਸੀਂ ਸਟੂਡੈਂਟ ਵੀਜ਼ਾ ਅਤੇ ਕੈਨੇਡਾ ਜਾਂ ਆਸਟ੍ਰੇਲੀਆ ਸਕਾਲਰਸ਼ਿਪ ਦੇ ਨਾਲ ਘੱਟ ਫੀਸ 'ਤੇ ਤੁਹਾਡੇ ਐਜੂਕੇਸ਼ਨ 'ਚ ਗੈਪ ਹੈ ਅਤੇ ਤੁਸੀਂ ਪੜ੍ਹ ਕੇ ਜੇ ਸੈਟਲ ਹੋਣ ਦਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ। ਖਬਰ ਦੀ ਤਾਜ਼ਾ ਅਪਡੇਟ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਚੈਨਲ ਨੂੰ ਲਾਈਕ ਅਤੇ ਸ਼ੇਅਰ ਕਰੋ।